ਹੈਲੋ एवरीवन ਵੈਲਕਮ ਬੈਕ ਟੂ ਆवर ਚੈਨਲ। ਅੱਜ ਦੀ ਵੀਡੀਓ ਦੇ ਵਿੱਚ ਇੱਕ ਇੰਟਰਸਟਿੰਗ ਵੇ ਦੇ ਨਾਲ ਆਪਾਂ ਸਪੈਲਿੰਗਸ ਤੇ ਲਿਸਨਿੰਗ ਦੀਆਂ ਬਲੈਂਕਸ ਇਹ ਕਵਰ ਕਰਾਂਗੇ। ਫਸਟ ਆਫ ਆਲ ਕੀ ਹੈ, ਤੁਹਾਨੂੰ ਜਿਹੜੇ ਵਰਡਸ ਨੇ ਜਿਹਦੇ ਵਿੱਚ ਕੀ ਹੈ ਸਟੂਡੈਂਟਸ ਦੁਆਰਾ ਜ਼ਿਆਦਾ ਗਲਤੀਆਂ ਕੀਤੀਆਂ ਜਾਂਦੀਆਂ ਨੇ ਉਹ ਦੱਸੀਆਂ ਜਾਣਗੀਆਂ। ਦੈਨ ਕੀ ਆ ਇਨ ਦਾ ਬਲੈਂਕਸ ਲਿਸਨਿੰਗ ਫਿਲ ਇਨ ਦਾ ਬਲੈਂਕਸ ਦੇ ਕੁਐਸਚਨ ਲਏ ਆ। ਫਸਟਲੀ ਰਿਕਾਰਡਿੰਗ ਪਲੇ ਹੋਊਗੀ। ਦੈਨ ਕੀ ਹੈ ਤੁਸੀਂ ਕੀ ਹੈ ਆਪਣੀ ਨੋਟਬੁੱਕਸ ਲੈ ਸਕਦੇ ਹੋ, ਜਾਂ ਫਿਰ ਤੁਸੀਂ ਆਪਣੀ ਨੋਟਬੁੱਕਸ ਜਾਂ ਫਿਰ ਕਮੈਂਟ ਸੈਕਸ਼ਨ ਦੇ ਵਿੱਚ ਹੀ ਆਪਦਾ ਆਨਸਰ ਤੁਸੀਂ ਲਿਖ ਸਕਦੇ ਹੋ। ਇਹਦੇ ਨਾਲ ਕੀ ਹੈ ਤੁਹਾਨੂੰ ਇਹ ਪਤਾ ਲੱਗ ਜੂਗਾ ਵੀ ਤੁਹਾਡੀ ਪਰਫੋਰਮੈਂਸ ਤੁਹਾਡੇ 'ਚ ਇੰਪਰੂਵਮੈਂਟ ਹੋ ਰਹੀ ਹੈ ਜਾਂ ਨਹੀਂ। ਅਤੇ ਇਸ ਚੈਨਲ ਦਾ ਮੇਨ ਪਰਪਸ ਇਹੀ ਹੈ ਕਿ ਇੰਗਲਿਸ਼ ਨੂੰ ਇੱਕ ਸੌਖੇ ਵੇ ਦੇ ਨਾਲ, ਇੱਕ ਇੰਗਲਿਸ਼ ਹੈ ਜਾਂ PT ਐਗਜ਼ਾਮ ਹੈ ਉਹਨੂੰ ਤੁਸੀਂ ਕਿਵੇਂ ਇੱਕ ਸੌਖੇ ਵੇ ਦੇ ਨਾਲ ਕਰੈਕ ਕਰ ਸਕਦੇ ਹੋ। ਪਲੀਜ਼ ਸਪੋਰਟ ਦਿਸ ਚੈਨਲ ਐਜ਼ ਇਟ ਗਿਵਸ ਅਸ ਦ ਮੋਟੀਵੇਸ਼ਨ। ਤੁਸੀਂ ਕੁਛ ਨਾ ਕੁਛ ਨਵਾਂ ਸਿੱਖੋਗੇ ਇਸ ਚੈਨਲ ਦੇ ਥਰੂ। ਓਕੇ, ਸੋ ਪਲੀਜ਼ ਸ਼ੇਅਰ ਕਰੋ ਅਤੇ ਸਬਸਕ੍ਰਾਈਬ ਕਰ ਲਓ ਜਿਨ੍ਹਾਂ ਨੇ ਨਹੀਂ ਕੀਤਾ ਹਾਲੇ ਤੱਕ। ਓਕੇ, ਫਸਟਲੀ ਆਪਾਂ ਇਹਦੇ ਵਿੱਚ ਕੀ ਹੈ ਕੁਛ ਕੁ ਸਪੈਲਿੰਗ ਕਰਾਂਗੇ। ਸਪੈਲਿੰਗ ਤੋਂ ਬਾਅਦ ਕੀ ਹੈ ਇਹਨਾਂ ਦੀ ਆਡੀਓਜ਼ ਪਲੇ ਹੋਏਗੀ, ਕਿਉਂਕਿ ਇਹਨਾਂ 'ਚੋਂ ਹੀ ਵਰਡਸ ਹੋਣਗੇ। ਤੁਸੀਂ ਉਹਦੇ 'ਚ ਕੋਈ ਗਲਤੀ ਨਹੀਂ ਕਰਨੀ ਹੈਗੀ ਜਿਹੜੇ ਅੱਗੇ ਸਪੈਲਿੰਗਸ ਹੋਣਗੇ। ਓਕੇ, ਜੋ ਵੀ ਆਡੀਓ ਪਲੇ ਹੋਊਗੀ ਉਹਦੇ ਵਿੱਚ ਜਿਹੜੀਆਂ ਬਲੈਂਕਸ ਨੇ ਉਹ ਕੀ ਹੈ ਤੁਸੀਂ ਗੈਸ ਕਰਨਾ ਰਾਈਟ ਆਨਸਰ। ਓਕੇ, ਇਨ ਦਿਸ ਵੇ ਇਹੀ ਇੱਕ ਬੈਸਟ ਵੇ ਹੈ ਤੁਹਾਡੀ ਸਪੈਲਿੰਗ ਇੰਪਰੂਵ ਕਰਨ ਦਾ। ਇਸ ਤੋਂ ਸੌਖਾ ਤਰੀਕਾ ਕੋਈ ਨਹੀਂ ਹੈਗਾ। ਅਤੇ ਲਿਮਿਟਡ ਵਕੈਬ ਹੁੰਦੀ ਹੈ, ਇਹੀ ਵਰਡਸ ਨੇ ਜਿਹੜੇ ਜ਼ਿਆਦਾ ਉਹਦੇ ਵਿੱਚ ਯੂਜ਼ ਹੁੰਦੇ ਆ। ਚਾਹੇ ਰੀਡਿੰਗ ਹੈ, ਰੀਡ ਅਲਾਊਡ ਹੈ, ਕੋਈ ਵੀ ਤੁਹਾਡਾ ਕੀ ਹੈ ਮੋਡਿਊਲ ਹੈ, ਹਰ ਇੱਕ ਦੇ ਵਿੱਚ ਤੁਹਾਡਾ ਟੈਕਸਟ ਲਿਮਿਟਡ ਆ। ਅਲਟਰਨੇਟਿਵਲੀ ਯੂਜ਼ ਹੋ ਜਾਂਦੇ ਆ ਇਹ ਜਿਹੜੇ ਵਰਡਸ ਹੈ ਜਾਂ ਵਕੈਬ ਹੈ। ਓਕੇ, ਚਲੋ ਸਟਾਰਟ ਕਰਦੇ ਹਾਂ ਹੁਣ ਆਪਾਂ ਆਪਣੀ ਅੱਗੇ ਕਲਾਸ। ਓਕੇ, ਫਸਟ ਵਰਡ ਹੈਗਾ ਡਿਵੋਟੀਜ਼। ਓਕੇ, ਡਿਵੋਟੀਜ਼ ਹੁੰਦੇ ਆ ਸ਼ਰਧਾਲੂ। ਇਹਦੇ ਵਿੱਚ ਕੀ ਧਿਆਨ ਰੱਖਣਾ ਹੈ DEVOTEES ਡਿਵੋਟੀਜ਼। ਓਕੇ, ਡਿਵੋਟੀਜ਼। ਨੈਕਸਟ ਵਰਡ ਹੈਗਾ ਪ੍ਰਿੰਸੀਪਲ ਦੋ ਤਰ੍ਹਾਂ ਨਾਲ ਪੈ ਜਾਂਦਾ। ਪਹਿਲਾ ਹੈਗਾ ਪ੍ਰਿੰਸੀਪਲਸ, ਇਹਦਾ ਮੀਨਿੰਗ ਹੁੰਦਾ ਰੂਲਸ, PRINCIPLES। ਓਕੇ, ਜ਼ਿਆਦਾਤਰ ਤੁਹਾਡੀ ਬਲੈਂਕਸ ਦੇ ਵਿੱਚ ਇਹੀ ਯੂਜ਼ ਹੋਊਗਾ। ਅਤੇ ਪ੍ਰਿੰਸੀਪਲ ਇਹ ਹੁੰਦਾ ਸਕੂਲ ਵਾਲਾ ਪ੍ਰਿੰਸੀਪਲ, ਇਹਦੇ 'ਚ ਪੈਂਦਾ PAL। ਅਤੇ ਪ੍ਰਿੰਸੀਪਲਸ ਰੂਲਸ ਵਾਲੇ ਦੇ ਵਿੱਚ ਪੈਂਦਾ PLES। ਓਕੇ, ਨੈਕਸਟ ਵਰਡ ਹੈਗਾ ਓਬੀਅਸ ਦਾ ਮੀਨਿੰਗ ਹੁੰਦਾ ਕਲੀਅਰ, OBVIOUS। ਇਹਦੇ ਵਿੱਚ ਪਹਿਲਾਂ ਓ ਪਾਉਂਗੇ ਦੈਨ VIOUS। ਓਕੇ, ਤੁਹਾਨੂੰ ਮੀਨਿੰਗ ਤਾਂ ਦੱਸ ਰਹੀ ਹਾਂ ਨਾਲ ਤਾਂ ਕਿ ਤੁਹਾਨੂੰ ਕੀ ਰੀਡਿੰਗ ਦੇ ਵਿੱਚ ਵੀ ਥੋੜ੍ਹੀ ਬਹੁਤ ਹੈਲਪ ਹੋਊਗੀ। ਓਕੇ, ਨੈਕਸਟ ਵਰਡ ਹੈਗਾ ਡਿਵਾਈਸਡ ਦਾ ਮੀਨਿੰਗ ਡਿਵਾਈਸਡ ਹੁੰਦੇ ਕੋਈ ਚੀਜ਼ ਬਣਾਉਣੀ, SED ਲੱਗ ਗਿਆ ਮਤਲਬ ਕੀ ਹੈ ਕੋਈ ਜੇ ਡਿਵਾਈਸਡ ਹੈ, ਡਿਵਾਈਸ ਦਾ ਮੀਨਿੰਗ ਹੁੰਦਾ ਕੋਈ ਚੀਜ਼ ਬਣਾਉਣੀ, ਡਿਵਾਈਸਡ DIVESED। ਓਕੇ, ਇੱਕ ਵਰਡ ਹੁੰਦਾ ਡਿਵਾਈਸ DEVICE। ਡਿਵਾਈਸ ਨਾਊਨ ਹੈ, ਇਹ ਕੀ ਹੈ ਕੋਈ ਕੰਮ ਹੈ। ਡਿਵਾਈਸਡ ਬਣਾਉਣਾ ਕੋਈ ਚੀਜ਼। ਓਕੇ, ਡਿਵਾਈਸ DEVICE ਉਹ ਹੈਗਾ ਨਾਊਨ, ਉਹ ਹੁੰਦਾ ਕਿਸੇ ਵੀ ਚੀਜ਼ ਦੇ ਲਈ ਕੋਈ ਇਕੁਇਪਮੈਂਟ ਹੈ ਉਹਦੇ ਲਈ ਕਹਿ ਦਿੰਦੇ ਮੇਰੇ ਕੋਲ ਆਹ ਵਾਲੀ ਡਿਵਾਈਸ ਹੈ। ਓਕੇ, ਨੈਕਸਟ ਵਰਡ ਹੈਗਾ ਰਿਸੀਵਡ। ਜਿਹੜੀ ਮਿਸਟੇਕ ਰਿਸੀਵਡ ਦੇ ਵਿੱਚ ਹੁੰਦੀ ਹੈ ਉਹ ਜ਼ਿਆਦਾਤਰ ਇਹ ਹੈ ਕਿ C ਤੋਂ ਬਾਅਦ IE ਜਾਂ EI ਇਹਦੀ ਮਿਸਟੇਕ ਹੁੰਦੀ ਹੈ ਇੱਥੇ। ਓਕੇ, ਅਤੇ ਜੇ ਤੁਹਾਡੇ ਕਦੇ ਵੀ C ਆ ਜਾਂਦਾ C ਤੋਂ ਬਾਅਦ ਹਮੇਸ਼ਾ EI ਆਊਗੀ। ਓਕੇ, ਜਿੰਨੇ ਵੀ ਇਹਦੇ ਰਿਲੇਟਡ ਵਰਡ ਹੈ ਰਿਸੀਵ, ਕਨਸੀਵ, ਬਿਲੀਵ, ਅਚੀਵ, ਇਹਨਾਂ ਦੇ ਵਿੱਚ ਕੀ ਹੈ IE ਅਤੇ EI ਦੀ ਕਨਫਿਊਜ਼ਨ ਹੁੰਦੀ ਹੈ। ਇਹ ਵਾਲੇ ਮੀਨਸ ਇਨ ਦਾ ਅਪਕਮਿੰਗ ਵੀਡੀਓਜ਼ ਆਪਾਂ ਡਿਸਕਸ ਕਰ ਲਾਂਗੇ। ਓਕੇ, ਰਿਸੀਵਡ RECEIVED। ਓਕੇ, ਰਿਸੀਵਡ ਜੇ C ਆ ਜੇ C ਤੋਂ ਬਾਅਦ ਹਮੇਸ਼ਾ ਕੀ ਆਊਗੀ EI, CEI ਆਲਵੇਜ਼। ਓਕੇ, ਰਿਸੀਵਡ। ਦੈਨ ਹੈਗਾ ਵੈਲਿਊਏਬਲ। ਜਦੋਂ ਵੀ ਵੈਲਿਊਏਬਲ ਪਾਉਣਾ, VALUE ਵੈਲਿਊ ਦੇ ਵਿੱਚ ਜਿਹੜੀ E ਲੱਗੀ ਹੁੰਦੀ ਹੈ, ਵੈਲਿਊ ਤੋਂ ਵਿੱਚ ਜਿਹੜੀ E ਲੱਗੀ ਹੁੰਦੀ ਹੈ ਉਹ ਕੱਟ ਹੋ ਕੇ ਸਿੰਪਲ ਆਪਾਂ ਏਬਲ ਪਾ ਦਿੰਦੇ ਹੁੰਦੇ, ABEL ਨਹੀਂ ਪਾਉਣਾ, ABLE। ਨੈਕਸਟ ਵਰਡ ਹੈਗਾ ਟਵਾਈਸ ਹੁੰਦਾ ਦੁੱਗਣਾ। ਅਡੈਪਟ ADAPT ਅਡੈਪਟ। ਨੈਕਸਟ ਹੈਗਾ ਸਰਪ੍ਰਾਈਜ਼ਡ SURPRISED ਸਰਪ੍ਰਾਈਜ਼ਡ ਹੁੰਦਾ ਹੈਰਾਨ ਹੋਣਾ। ਕੰਪੇਅਰਡ COMPARED ਕੰਪੇਅਰਡ। ਦੈਨ ਹੈਗਾ ਕੰਸੀਡਰ CONSIDER। ਹੁਣ ਜਿਹੜੀ ED ਲੱਗੀ ਹੋਈ ਹੈ EN ਹੈ ਇਹ ਕਿੱਥੇ ਲੱਗੂਗੀ ਜ਼ਿਆਦਾ। ਇਸ ਤੋਂ ਪਹਿਲਾਂ ਜੇ ਤੁਹਾਨੂੰ ਨਹੀਂ ਵੀ ਸੁਣਦਾ ਤੁਸੀਂ ਸਰਪ੍ਰਾਈਜ਼ ਸੁਣ ਜਾਂਦਾ ਜਾਂ ਕੰਪੇਅਰ ਸੁਣ ਜਾਂਦਾ, ਇਹਦਾ ਗੈਸ ਤੁਸੀਂ ਜਿਹੜੀ ਬਲੈਂਕ ਤੋਂ ਪਹਿਲਾਂ ਟੈਕਸਟ ਹੈ ਉੱਥੋਂ ਵੀ ਲਾ ਸਕਦੇ ਹੋ। ਜੇ ਇੱਥੇ ਇਸ ਤੋਂ ਪਹਿਲਾਂ ਕੀ ਹੈ ਇਜ਼ ਜਾਂ ਆਰ ਲੱਗਿਆ ਹੋਇਆ, ਇਜ਼ ਲੱਗਿਆ ਜਾਂ ਆਰ ਜਾਂ ਵਾਜ਼ ਲੱਗਿਆ ਜਾਂ ਵਰ, ਉਸ ਤੋਂ ਬਾਅਦ ਹੀ ਵਰਬ ਦੀ ਥਰਡ ਫਾਰਮ ਆਏਗੀ, ਤਾਂ ਹੀ ਇੱਥੇ ਸਰਪ੍ਰਾਈਜ਼ਡ, ਕੰਪੇਅਰ, ਡਿਵਾਈਸਡ, ਰਿਸੀਵਡ ਸਾਰਾ ਪੈਸੇਜ ਤੁਹਾਡਾ ਕੀ ਹੈ ਸੇਮ ਟੈਂਸ ਦੇ ਵਿੱਚ ਹੁੰਦਾ ਆਲਮੋਸਟ। ਥੋੜ੍ਹਾ ਐਕਟਿਵ ਮਾਈਂਡ ਦੇ ਨਾਲ ਜਿਹੜੀਆਂ ਬਲੈਂਕਸ ਹੈ ਉਹਨਾਂ ਨੂੰ ਸੁਣਿਆ ਕਰੋ। ਓਕੇ, ਅਤੇ ਰਹੀ ਗੱਲ SC ST ਉਸਦੇ ਵਿੱਚ ਆਈ ਵਿਲ ਡੈਫੀਨੇਟਲੀ ਮੇਕ ਅ ਵੀਡੀਓ। ਉਹ ਹੁੰਦਾ ਸਿੰਪਲ ਪ੍ਰੈਜ਼ੈਂਟ ਟੈਂਸ ਦੇ ਬੇਸ 'ਤੇ ਤੁਸੀਂ ਆਪਦਾ ਆਨਸਰ ਕਿਤੇ ਨਾ ਕਿਤੇ ਸਹੀ ਲਾ ਸਕਦੇ ਹੋ। 3, 2, 1 It might sound obvious that if you want to improve a robot's software, you should improve its software. Agrim Gupta of Stanford University, however, begs to differ. He thinks you can also improve a robot's software by improving its hardware. That is, by letting the hardware adapt itself to the software's capabilities. As they describe in Nature Communications, he and his colleagues have devised a way of testing this idea.
In doing so, they have brought to robotics the principles of evolution by natural selection. They've also cast the spotlight on an evolutionary idea that dates from the 1890s, but which has hitherto proved hard to demonstrate. The lives of distinguished people often take a lot of telling, yet even devotees might raise an eyebrow at the heft of Sir Paul McCartney's memoir, 2 volumes totalling 960 pages. Casual Beatles fans may be surprised by the title too, though most would consider Sir Paul the band's best musician, with an honourable mention for George Harrison. John Lennon typically gets the plaudits for writing. In a poll by the BBC in 2001 to rank the greatest lyricists, Lennon received more than twice as many votes as McCartney. The European market is a tough terrain for food delivery firms. Delivery Hero has had a good run in the past couple of years. In August 2020, it ascended to the DAX, the stock market index of Germany's most valuable listed firms. It is present in 50 countries on 4 continents. Revenue for the third quarter was €1.8 billion, that's $2 billion, a jump of 89% compared with the same period in 2020. We grew 100% before Corona, 100% during Corona, and we will grow 100% after Corona, says Niklas Ostberg, the Berlin-based firm's Swedish chief executive. By numbers of orders, Delivery Hero is more than twice as big as DoorDash, its large American rival.